ਤੁਹਾਨੂੰ ਲੋੜ ਹੈ 2 ਆਈਸਕ੍ਰੀਮ ਦੀਆਂ ਡੰਡੀਆਂ ਦੀ, ਮਾਚਿਸ ਦੀ ਤਿੱਲੀ ਅਤੇ 2 ਰਬੜ ਬੈਂਡ ਦੀ। ਇੱਕ ਡੰਡੀ ਨੂੰ 1/3 ਲੰਬਾਈ ਵਿੱਚ ਕੱਟ ਲਵੋ। ਛੋਟੀ ਡੰਡੀ 'ਤੇ 2 ਵੀ ਆਕਾਰ ਦੇ ਕੱਟ ਬਣਾਓ। ਇਹ ਲੌਕ ਬਟਨ ਬਣ ਜਾਏਗਾ। ਦੂਜੀ ਆਈਸਕ੍ਰੀਮ ਦੀ ਡੰਡੀ 'ਤੇ 4 ਵੀ ਆਕਾਰ ਦੇ ਕੱਟ ਲਗਾਓ। ਹੁਣ ਵੱਡੇ ਹਿੱਸੇ ਨੂੰ ਚਾਕੂ ਦੀ ਬਲੇਡ ਦਾ ਆਕਾਰ ਦਵੋ। ਚਾਕੂ ਦੀ ਬਲੇਡ ਵਾਲੀ ਡੰਡੀ ਨੂੰ ਵੱਡੀ ਡੰਡੀ 'ਤੇ ਰਬੜ ਬੈਂਡ ਨਾਲ ਜੋੜ ਲਵੋ। ਹੁਣ ਇਸ ਬਲੇਡ ਨੂੰ ਘੁਮਾਓ। ਛੋਟੀ ਅਤੇ ਵੱਡੀ ਡੰਡੀ ਨੂੰ ਆਪਸ ਵਿੱਚ ਰਬੜ ਬੈਂਡ ਨਾਲ ਜੋੜੋ। ਮਾਚਿਸ ਦੀ ਤਿੱਲੀ ਨੂੰ ਫਲਕ੍ਰਮ ਵਜੋਂ ਇਸਤੇਮਾਲ ਕਰੋ। ਛੋਟੀ ਡੰਡੀ ਨੂੰ ਦਬਾਉਣ 'ਤੇ ਲੌਕ ਖੁੱਲ੍ਹੇਗਾ ਅਤੇ ਬੰਦ ਹੋਵੇਗਾ। ਇਹ ਬਹੁਤ ਸਾਦਾ ਕਾਗਜ਼ ਦਾ ਕਲਿੱਪ ਬਣ ਜਾਵੇਗਾ ਅਤੇ ਇਹ ਖੇਡਣ ਲਈ ਤਿਆਰ ਹੈ। ਬਲੇਡ ਨੂੰ ਘੁਮਾਉਣ 'ਤੇ ਲੌਕ ਦੇ ਉੱਪਰ ਰੱਖ ਦਿਓ। ਛੋਟੀ ਡੰਡੀ ਨੂੰ ਦਬਾਉਣ ਨਾਲ ਬਲੇਡ ਘੁੰਮੇਗਾ।